अस्सलाम वालेकुम नाज़रीन, मैं आज फैसलाबाद मंसूराबाद 66 फुट बाजार में 66 फुट बाजार यानी कि। और नाज़रीन मैं तुम दसा कि यह मेरा भरा है, वह मेरा वीर आ। जो मैं शो नवा नवा शुरू किए थे ना, पहले जो दो तीन शो से ना मेरे, वो ना वो मैं इस अपने वीर ना किए तो बड़ा अच्छा शो आया। मेरा भरा देखो तुम्हें पछाण, इन्हें हलियाणा के लाइए एक अभिनंदन वाला शो आया इस जगह पर, जो अभिनंदन साहब अपना आए सी हाँ साढ़े साढ़े वाल उदो अभिनंदन के नाल बैठा से जरा इंज करता बोलता नहीं है। मेरा भरा वा बहुत फेमस हो गया, बाकी भी सारे दोस्त साढ़े ए भैन उन्होंने तबीयत तुम देख रहे हैं। कुछ लोग होंगे फेमस होने तो बाद आज ही आ जाती है, ये मैं देख रहा कि यदि तबीयत एनक भी लग गई ने, जर्सी भी उन्हें कट के सब तो जी नवी सी वह पाई है, देखो बंदा है 5500 मंगया तो मैं कह कह सठा नहीं लई को बोरे तो पहला पीस सी ना, पहले बोरे तो पहला तोड़ दी जर्सी ए जे नहीं दी उन्हें दस दिता जी। अच्छा भाने दसो तुम सब तो पहले नादरी ये दसो कि तुम्हें अभिनंदन वाला शो माशाला मिलियनस व्यूज गए ने, पूरा नाम फिर एक किताब लियो मैं लिख दवा। अच्छा वैसे मैं प्यार बबलू भी कहने पूरा नाम सेठ सेठ काशिफ अली संपाल सेठ काशिफ अली संपाल जी। काम की करते तुसी? सर मैं पहला सेठ हाँ कि जेड़ा चावा बेचदा चाय का काम कर। हाँ जी नहीं तो ये कोई डीग्रेड होने वाली गल नहीं, चाय चाय तो साढ़े मोदी साहब भी बेचते रहे सर। देखो यदा मतलब यदा मतलब तू हौली हौली सदर बनने जा रहे हैं इनशाला तला सर, अगर क्योंकि चाह तो बाद बंदा हाँ जी दे रहे ना नरेंद्र मोदी साहब। हाँ जी उन्होंने मुल्क चलाया वा तो मैं सबना बाद भी नहीं चला सकता। दूसरे मुल्क दे किसे बंदे नूं मैं मजे ले ले उहदे चेहरे कीते ने। ते हुण तुसीं सारे शो च इदां रहोगे या आओगे वापस? नहीं नहीं मैं इस तरह ही रहांगा, मैं प्यारा लग रहा या नहीं हले मैं एनक लाई नहीं। हाँ जी अगर मैं लाई होनी तो तुहानूं लेंस भी दिखने सी जिहड़े मैं कब तो लाए ने लेंस सर, मैं कहां लेंस तुहानूं नजर ही ना लग जावे सर। अच्छा तुसीं कित्थे रहे भाणे ने महीने? ऐ मेरा भरा जी तुसीं आप ही भाई स्टार वड्डे बन गए हां, तुसीं सानूं तूं प्यार मोहब्बत जान छड़दा अपने दी पिंड च बड़े आ रहे ना तू, असा क्या शहर वाले हुण नहीं बुलांदे सानूं वड्डे स्टार बन गए हां, तो मैं हुण की कर सकदा भाई। आज तुसी याद कीता सां एक शो करके बेचारा कट गया, दो शो कीते भाई मेरे को पैसे गए। अच्छा इन्हें दो शो कीते ने तो बेचारा नथी होया, इन्हें एको ही कीता जो दी तबीयत देखो कैसी राजन मोर वाली तबीयत हुई हैं, उन्हूं आ बंदे नहीं ना नजर आउंदे आने कलाई मल्ले लेंस भी लाए आ उतो कोटी भी नवी पाया जो बूट भी नवे पाए तू बूटा नजर ना ला देना, मैं पालिश बड़ी मुश्किल कराए पहले गंढाए ते फिर पालिश। सर तुहाडा की नाम? मोहम्मद मुदस्सर जी। मोहम्मद मुदस्सर जी सर तुसी की करदे हो? साडा चूड़ियां दा काम आ होलसेल। अच्छा मैं अगर कहता साडा चूड़ियां दा चंबा पे बाबला सा उड़ जाए एदा ही लगा ना सर। तुसी काशिफ? काशिफ भाई तुसी की करदे हो? मैं हौजरी दा गारमेंट्स। गारमेंट्स? अच्छा माशा इतने तुसी की मतलब इतने जिथे बैठे जो तुहानू पता इतने बह के जुगत करी दी है? हाँ जी पता तुहानू, बस ठीक है तुहानू भी पता? हाँ जी पता। अच्छी जी जुगत मैनू स्टार्ट मेरे तो लवो। कैसा सर तुसी तुहाडा बजरी वाला पराठा हुंदा जी शरीफ लग रहा थी फैसलाबाद का उस ना तू को जुगत कर दे जानी भाई स्टार बन गया क्या बड़ा तलक हो गया तुहाडा यार साडा बच्चा ही कितने दाखिल करा दे लाइट हॉस्पिटल करवाया। सर लाला जी थोड़े ना सूट इस्त्री किया होना जी। अच्छा थोड़े ना टोक, टोक, टोक। अच्छा थोड़े सारे ना बाटा। मैं कह रहा कहना थोड़े ना हसता भी हो अंदर वाला मोदी जागता था यानी चाल जानी भाई बड़े अच्छे जी है मैं तो ऐ लगता सारी गल्ला करती हैं सर मैं ऐ लगता भाई जानी जिमें संदूक च बैड़ा पा लिया तू कर एक होर इन्हू तेरा पता लगे कब्रस्तान गया उत्थे कुट खा ली उन्हें कबर कढ़ी उत्ते गड्डी ला के तेल चेंज कर लिया
ਵੈਸੇ ਭਾਈ ਨੇ ਕਬਰਾਂ ਤੋਂ ਗੱਲ ਸ਼ੁਰੂ ਕੀਤੀ, ਮੈਨੂੰ ਡਬਲ ਸਟੋਰੀ ਕਬਰਸਤਾਨ ਲੱਗਦਾ ਜਿੱਦਾਂ ਦਾ ਚਿਹਰਾ ਤੁਹਾਡਾ। ਅੱਛਾ ਚੱਲ ਹੁਣ ਐਂ ਨਾ ਕਿ ਲਾਲਾ ਬਸ ਕਰ ਦਿਓ, ਉੱਧਰ ਤੋਬਾ ਇੱਧਰ ਦੇਖੋ ਤਰਾ, ਉਹ ਮੇਰੇ ਮੌਲਾ ਮੈਂ ਸ਼ੇਰ ਵਾਲਾ ਨਾ, ਮੈਂ ਸ਼ੇਰ ਵਾਲਾ। ਇਹ 65 ਰੁਪਏ ਦਰਜਨ ਵਾਲੀ ਅੰਗੂਠੀ ਨਹੀਂ ਸੀ। ਜਾਨੀ ਭਾਈ ਨੇ 11 ਬਾਈ ਨੂੰ ਫੋਨ ਕਰਤਾ, ਉਹ ਆਏ, ਉਹਨਾਂ ਨੇ ਆ ਕੇ ਪੁੱਛਿਆ ਕਿਉਂਕਿ ਮਰੀਜ਼ ਆ, ਕਹਿੰਦਾ ਨਹੀਂ ਮੇਰੀ ਸਾਲਗਿਰਾ, ਮੈਨੂੰ ਨਾਨਕਿਆਂ ਲਾਇਓ। ਜਾਨੀ ਭਾਈ ਨੇ ਨਾ ਮਾਮਾ ਟੂਰ 'ਤੇ ਫੋਨ ਕਰਤਾ, ਗੱਡੀ ਆਈ, ਕਹਿੰਦਾ ਹਾਂਜੀ, ਕਹਿੰਦਾ ਮੈਂ ਵੇਖਣਾ ਸੀ ਮੇਰੇ ਕਿਆ ਆਉਂਦੇ ਕਿ ਨਹੀਂ। ਤੁਹਾਨੂੰ ਚੋਰ ਆ ਗਏ ਤੇ ਉਹਨਾਂ ਨੇ ਪੁੱਛਿਆ ਸੋਣਾ ਕਿੱਥੇ, ਆਪਣੀ ਮੰਜੀ ਤੋਂ ਉੱਠ ਕੇ, ਕਹਿੰਦੇ ਤੁਸੀਂ ਇੱਥੇ ਸੋਏ, ਮੈਂ ਉਤਲੇ ਕਮਰੇ 'ਚ ਸੋ ਜਾਂਦਾ। ਭਾਈ ਦਾ ਮੂੰਹ ਹੋਰ ਨਾ ਵੇਖੋ, ਆਰੀ ਨਾ ਪੀਜ਼ਾ ਕੱਟਿਆ ਹੁੰਦਾ ਜੀ। ਜਾਨੀ ਭਾਈ ਨਵਾਂ ਪਿਸਤੌਲ ਲਿਆ ਅਤੇ ਗੋਲੀ ਨਹੀਂ ਚਲਾਉਣੀ ਆਉਂਦੀ ਸੀ, ਅਸਲੀ ਵਾਲੀ ਦੁਕਾਨ ਜਾ ਕਹਿੰਦੇ 'ਚ ਗਾਣੇ ਹੀ ਭਰ ਦਿਓ। ਚਲੋ ਦਰਵਾਜ਼ਾ ਖੜ ਗਿਆ ਤੇ ਕਹਿੰਦਾ ਕੌਣ, ਕਹਿੰਦੇ ਕੂੜੇ ਵਾਲਾ, ਆਂਦਾ ਸਾਡੇ ਵੱਲ ਹੈ। ਬਾਹਰ ਮੰਗਣ ਵਾਲਾ ਆਇਆ ਤੇ ਉਹਨੂੰ ਕਹਿੰਦੇ ਅੰਦਰ ਬੈਠੇ, ਕੱਲ੍ਹ ਦਾ ਸਾਲਨ ਲੈ ਲੈਂਦਾ, ਉਹਨੇ ਕਿਹਾ ਲੈ ਲੈਣਾ, ਕਹਿੰਦਾ ਫਿਰ ਕੱਲ੍ਹ ਆ ਕੇ ਲੈ ਜੀ। ਉੱਧਰ ਭਾਣਾ ਉਹ ਕਹਿੰਦੇ ਸੀ ਜਨਾਜ਼ਾ ਜਾ ਰਿਹਾ ਤੇ ਧਾਗਾ ਲਮਕੰਦਿਆ, ਕਹਿੰਦਾ ਕਿੰਨੀ ਡੋਰ ਤੋਂ ਕੱਟਿਆ ਗਿਆ। ਭਾਣ ਤੁਹਾਡਾ ਨਾਮ? ਅਦੀਲ। ਅਦੀਲ, ਹਾਂਜੀ, ਸ਼ਕਲੋਂ ਹੀ ਬੜਾ ਅਦੀਲ ਇਨਸਾਨ ਲੱਗਦਾ ਤੂੰ, ਯਕੀਨ ਕਰ। ਭਾਈ ਤੁਹਾਡਾ ਕੀ ਨਾਂ? ਮੁਹੰਮਦ ਤਾਹਰ। ਮੁਹੰਮਦ ਤਾਹਰ, ਕੀ ਕਰਦੇ ਤੁਸੀਂ? ਮੈਂ ਵਿਹਲੇ ਰਹਿੰਦਾ ਜੀ। ਓਏ ਹੋਏ, ਅੱਛਾ ਜੀ। ਭਾਈ ਆ ਨਾ ਮੇਰੇ ਹਿਸਾਬ ਨਾਲ ਤੁਸੀਂ 6 ਦਿਨ ਵਿਹਲੇ ਰਹਿੰਦੇ ਹੋਣੇ ਨਾ, ਅਤੇ 7ਵੇਂ ਦਿਨ ਛੁੱਟੀ ਹੈ ਨਾ। ਮਾਫੀ ਮੰਗੀ ਭਾਈ ਦੀ ਦਾੜੀ ਦੇਖੋ, ਐਂ ਜਿਹਾ ਬੱਕਰੇ ਨੇ ਰੱਖੀ ਹੁੰਦੀ। ਕਿੱਥੇ ਬੱਕਰੇ ਦੀ ਦਾੜੀ? ਅੱਜਕੱਲ੍ਹ ਇੱਦਾਂ ਦੀ ਹੁੰਦੀ ਨਾ, ਅੱਲਾ ਦੀ ਕਸਮ ਉਹ ਤੇਰੀ ਇੰਜ ਦੀ ਲੱਗ ਰਹੀ ਸੀ। ਅੱਛਾ ਜੁਗਤ, ਹਾਂ, ਸ਼ੀਸ਼ੇ ਅੱਗੇ ਨਾ ਛਿੱਕ ਆਈ ਤੇ ਬਾਅਦ ਚੋਂ ਕਹਿੰਦਾ ਕੀ ਹੋਇਆ, ਕਹਿੰਦਾ ਮੈਂ 2 ਵਾਰੀ ਮਾਰ ਬੈਠਾ। ਇੱਕ ਵਾਰੀ ਉੱਧਰ, ਇੱਕ ਵਾਰੀ ਇੱਧਰ। ਬਿਸਮਿਲ੍ਲਾ ਬਿਸਮਿਲ੍ਲਾ, ਇੱਧਰ ਆਇਆ ਜੀ ਭਾਈ। ਇੱਕ ਬੰਦੇ ਦੇ ਮੱਥੇ 'ਚ ਗੋਲੀ ਵੱਜੀ ਅਤੇ ਇਹ ਲਾਲਾ ਜੀ, ਉਹਦੀ ਮਾਂ ਨੂੰ ਕਹਿੰਦੇ ਸ਼ੁਕਰ ਅੱਖਾਂ ਬਚ ਗਈਆਂ। ਹਾਂਜੀ, ਪੁਲਿਸ ਵਾਲੇ ਨੂੰ ਫੜ ਕੇ ਲੈ ਗਏ, ਕਹਿੰਦੇ ਅੰਦਰ ਬਾਹਰ ਕੇ ਬਾਹਰੋਂ ਕੁੰਡੀ ਲਾ ਦਿਓ, ਕਹਿੰਦਾ ਭਾਵੇਂ ਤੁਸੀਂ ਬਾਹਰੋਂ ਰਹਿੰਦੇ ਮੰਦਰੋਂ ਲਾ ਲੈਣਾ। ਪੁਲਿਸ ਵਾਲੇ ਨੇ ਰੋਕਿਆ, ਕਹਿੰਦਾ ਕਾਗਜ਼ ਕਰ ਦਿਖਾ ਆਪਣੇ, ਕਹਿੰਦਾ ਅਜੇ ਮੈਂ ਚੁਗੇ ਨਹੀਂ। ਕਹਿੰਦੇ ਕਾਗਜ਼, ਕਹਿੰਦਾ ਤੁਸੀਂ ਪਕੌੜੇ ਪਾਣੇ ਆ। ਹਾਂਜੀ, ਅੱਛਾ ਇੰਜਨ 'ਚ ਕਿਉਂ ਕਰੀ ਜਾ ਰਿਹਾ, ਕੀ ਗੱਲ ਆ? ਚਾਹ ਲਾਉਣਾ 24 ਘੰਟੇ ਕੱਪ ਚੁੱਕ ਕੇ ਐਂ ਜੋ ਕਰਦਾ ਰਹਿੰਦਾ। ਇਹਨੇ ਏਅਰਪੋਰਟ ਫੋਨ ਕੀਤਾ, ਕਹਿੰਦਾ ਜੀ 9 ਵਜੇ ਫਲੈਟ ਕਿੱਥੇ ਜਾ ਰਹੀ? ਉਹਨਾਂ ਨੇ ਕਿਹਾ ਦੁਬਈ ਜਾ ਰਹੀ। ਕਹਿੰਦਾ 10:15 ਵਜੇ? ਉਹਨਾਂ ਨੇ ਕਿਹਾ ਇੰਗਲੈਂਡ ਜਾ ਰਹੀ। ਤੁਸੀਂ ਜਾਣਾ ਭੈਣ? ਕਹਿੰਦਾ ਨਹੀਂ, ਮੈਂ ਤੇਰਾ ਕਬੂਤਰ ਉਡਾਉਣੇ ਸੀਗੇ। ਸਭ ਪੁੱਛ ਰਿਹਾ ਸੀ ਤੂੰ ਐਡਾ ਸੌ ਗਿਆ ਖੈਰ। ਸਹੁਰਿਆਂ ਵੱਲ ਪਹਿਲੀ ਵਾਰੀ ਗਿਆ ਤੇ ਕੁੱਟ ਖਾ ਲਈ, ਜੋ ਅੱਗੇ ਫਰੂਟ ਰੱਖਿਆ ਤੇ ਅੰਗੂਰ ਚੁੱਕ ਕੇ ਕਹਿੰਦਾ ਮੁਝੇ ਛੀਲ ਕੇ ਦੇ। ਹਾਂ, ਨਾਈ ਨੂੰ ਜਾ ਕੇ ਕਹਿੰਦਾ ਮੇਰੀ ਵਨ ਸਾਈਡ ਕਰ ਦਿਓ ਨਾ, ਇਹਦੀ ਬਾਹ ਲਾ ਦਿਓ। ਇਹਨੇ ਨਾਈ ਨੂੰ ਕਿਹਾ ਮੇਰੀਆਂ ਦੋਵੇਂ ਸਾਈਡਾਂ ਹਲਕੀਆਂ ਕਰ ਦਿਓ, ਉਹਨੇ ਦੋਵੇਂ ਬਾਹਾਂ ਲਾ ਦਿੱਤੀਆਂ। ਚੱਲ ਚੱਲ ਭਾਈ, ਉਹਨਾਂ ਨੇ ਕਟਿੰਗ ਕਰਾਈ ਤੇ ਵਿੱਚੋਂ ਜੂ ਨਿਕਲੀ। ਨਾਈ ਕਹਿੰਦਾ ਇਹਦਾ ਹੀ ਕਰਨਾ, ਕਹਿੰਦਾ ਇਹਦੀ ਵੀ ਵਨ ਸਾਈਡ ਕਰ ਦੇ। ਬੱਚੇ ਦੀ ਜੁੱਤੀ ਲੈਣ ਗਿਆ ਤੇ ਕਹਿੰਦਾ ਕੋਈ ਮਿੱਠੀ ਜੀ ਦਿਖਾਇਓ, ਕਹਿੰਦਾ ਉਹ ਕੀ ਗੱਲ, ਕਹਿੰਦਾ ਬੱਚਾ ਮੂੰਹ 'ਚ ਪਾ ਲੈਂਦਾ। ਮੇਰੇ ਵੱਲ ਕੀ ਦੇਖਦਾ? ਡਾਕਟਰ ਨੇ ਇਹਨੂੰ ਕਿਹਾ ਨਰਮ ਗਦਾ ਖਾਣੀ ਤੇ 2 ਪੈਂਪਰ ਚਾਹ ਨਾ ਖਾ ਗਿਆ। ਹਾਂਜੀ ਭੈਣ, ਕਫਲ ਲੈਣ ਗਿਆ ਤੇ ਉਹ ਮਰੇ ਫਿਟੇ ਮੂੰਹ, ਮੈਂ ਹਲੇ ਇੰਜ ਹੀ ਕਰਦਾ। ਚੱਲ ਚੱਲ ਚੱਲ, ਹੌਸਲੇ ਨਾਲ ਕਫਲ ਲੈਣ ਗਿਆ ਤੇ ਉੱਥੇ ਰੋ ਪਿਆ। ਕਫਲ ਲੈਣ ਗਿਆ ਉੱਥੇ ਰੋ ਪਿਆ ਕਿਉਂ? ਕਹਿੰਦਾ ਹੋਰ ਕੀ ਕਲਰ ਦਿਖਾਓ। ਮੈਨੂੰ ਮੋਸ਼ਨ ਲੱਗੇ ਤੇ ਡਾਕਟਰ ਕੋਲ ਗਿਆ, ਡਾਕਟਰ ਸਾਹਿਬ ਮੈਂ ਬਹੁਤ ਆਵਾਜ਼ ਆ ਰਹਾ। ਉਹਨੇ ਕਿਹਾ ਮੈਨੂੰ ਦੱਸ, ਮੈਂ ਫਿਰ ਦਵਾਈ ਦੇਵਾਂ, ਕਿਸ ਤਰ੍ਹਾਂ ਦੇ ਲੱਗੇ ਹੋਏ? ਕਹਿੰਦਾ ਸਰ ਮੈਂ ਬੜਾ ਆਵਾਜ਼ ਆ ਰਹਾ। ਉਹਨੇ ਕਿਹਾ ਕਿਸ ਤਰ੍ਹਾਂ ਦੇ ਲੱਗੇ? ਉਹਦੇ ਟੇਬਲ 'ਤੇ ਕਰਕੇ ਕਹਿੰਦਾ ਇਸ ਤਰ੍ਹਾਂ ਦੇ। ਹਾਂਜੀ ਭੈਣ, ਆ ਭਾਈ ਵਾਲਾ ਇੱਕ ਆਇਆ ਦਰਵਾਜ਼ਾ ਖੜਕਾਇਆ, ਕਹਿੰਦਾ ਕੌਣ? ਕਹਿੰਦਾ ਕੂੜੇ ਵਾਲਾ, ਕਹਿੰਦਾ 2 ਕਿਲੋ ਕਰ ਦਿਓ। ਆ ਗਿਆ ਮੰਗਣ ਵਾਸਤੇ ਨਾ, ਅਤੇ ਇੱਕ ਬੰਦਾ ਅੰਦਰੋਂ ਨਿਕਲਿਆ, ਉਹਨੇ ਕਿਹਾ ਕੀ ਲੈ ਲੈਣਾ ਤੂੰ? ਕਹਿੰਦਾ ਜੋ ਤੇਰਾ ਦਿਲ ਕਰਦਾ ਦੇ ਦਿਓ। ਉਹਨੇ ਕਿਹਾ ਫਿਰ ਵੀ ਦੱਸੋ ਤਾਂ ਸਹੀ। ਕਹਿੰਦਾ ਫਿਰ ਮੈਨੂੰ ਧੋਣ ਵਾਲਾ ਸਾਬਣ ਲੈ ਦਿਓ ਕੱਪੜੇ, ਮੈਂ ਉਹ ਧੋ ਲਾਂਗਾ ਜਾ ਕੇ। ਇਹ ਵੀ ਮੈਂ ਕੋਲੋਂ ਛੱਡੀ ਕਰ ਰਿਹਾ ਨਾ, ਉਹਨੂੰ ਵੀ ਤੁਸੀਂ ਫਿੱਕਾ ਕਰਤਾ ਇਹਨਾਂ ਨੇ। ਆਹੋ, ਸਹੀ ਗੱਲ, ਆਹੋ। ਅੱਛਾ ਭਾਵੇਂ ਤੁਸੀਂ ਖੈਰ ਆ, ਤੁਸੀਂ ਮਤਲਬ ਬੰਦੇ ਮਿੱਧ ਦੇ ਹੀ ਆ ਗਏ ਅੱਗੇ ਨੂੰ ਖੈਰ। ਉਹ ਦੋਸਤ ਆਪ ਕਿੱਥੇ ਆ? ਅੱਛਾ ਜੀ,
ਤੇ ਤੁਸੀਂ ਸਪੈਸ਼ਲ ਆਏ ਜੀ? ਸਪੈਸ਼ਲ ਹੈ। ਮਾਸ਼ਾਅੱਲਾ ਕੀ ਬਾਤ ਹੈ ਯਾਰ, ਸਾਡੀ ਰੌਣਕ ਜ਼ਰਾ ਲੱਗੇਗੀ। ਮੈਂ ਕਹਿੰਦਾ ਕੋਈ ਮਤਲਬ ਅਸੀਂ ਤਿੰਨ ਚਾਰ ਬੰਦੇ ਦੇ ਬੈਠੇ ਵਿੱਚ ਇੱਕ ਹੋਰ ਵੀ ਹੋਣਾ ਚਾਹੀਦਾ ਕੋਈ, ਹੈ ਨਾ? ਨਹੀਂ ਹੁਣ ਅਸੀਂ 6 ਹੋ ਗਏ। ਨੁਸਰਤ ਫਤਿਹ ਅਲੀ ਦਾ ਬਚਪਨ ਲੱਗਦਾ ਪਿਆ ਮੈਨੂੰ। ਦਹੀਂ ਲੈਣ ਗਿਆ ਤੇ ਭਾਈ ਨੂੰ ਕਹਿੰਦਾ ਦਹੀਂ ਆਇਆ, ਕਹਿੰਦਾ ਉਹ ਕਹਿੰਦਾ ਮੇਰੇ ਸਿਰ ਤੇ ਰੋੜ ਦਿਓ। ਸਿਰੀ ਲੈਣ ਗਿਆ, ਸਾਰੀਆਂ ਸਿਰੀਆਂ ਦੇਖ ਕੇ ਘਰ ਬੁੜ ਗਿਆ ਦਾਬਾ, ਕਹਿੰਦਾ ਲੈ ਕਦੋਂ? ਕਹਿੰਦਾ ਸਾਰੀਆਂ ਨੇ ਤਾਂ ਦੁਬਾਨ ਕੱਢੀ। ਅਭੀ ਦੋ ਭਰਾ ਪੇਪਰ ਦੇਣਗੇ, ਇੱਕ ਨੇ ਅੱਬੇ ਦਾ ਨਾਮ ਲਿਖਿਆ, ਇੱਕ ਨੇ ਹੋਰ। ਉਸਤਾਦ ਕਹਿੰਦਾ ਤੁਹਾਡਾ ਅੱਬੂ ਇੱਕ, ਕਹਿੰਦਾ ਇੱਕ ਲਿਖਿਆ ਤੁਸੀਂ, ਕਹਿੰਦੇ ਚੀਟਿੰਗ ਕੀਤੀ ਹੈ। ਲਓ ਜੀ ਨਾਦਰਨ, ਆ ਕਿੱਡੀ ਅੱਛੀ ਗੱਲ ਟੈਕਨੀਕਲ ਇਹਨੇ ਕੀਤੀ ਹੈ। ਤੇਰਾ ਨਾਂ ਕੀ? ਅਬਦੁਲ ਬਾਸਿਤ। ਅੱਬੂ ਬਾਬਾ ਹੌਸਲੇ ਨਾ ਦੱਸ ਲਾ ਤੂੰ, ਕਹਿ ਜੀ ਅਬਦੁਲ ਬਾਸਿਤ ਜੀ। ਕਿੱਦਾਂ ਦੱਸਿਆ? ਪੁੱਛੀ ਤਰ੍ਹਾਂ ਕਿ ਤੇਰਾ ਨਾਂ ਕੀ? ਮੈਨੂੰ ਪੁੱਛੀ ਤੇਰਾ ਨਾਂ ਕੀ? ਅਬੂ ਬਾਬਾ। ਮੈਨੂੰ ਪੁੱਛਣਾ ਤੇਰਾ ਨਾਂ ਕੀ ਆ? ਨਹੀਂ ਗਿਆ। ਕਿੱਦਾਂ? ਦੁਬਾਰਾ ਆਰਾਮ ਨਾਲ ਨਾਂ ਦੱਸ। ਅਬਦੁਲ ਬਾਸਿਤ। ਅੱਛਾ, ਹਾਲੇ ਵੀ ਹੋਇਆ ਸੀ ਬੁਲਬੁਲਾ ਜਾ? ਅਬਦੁਲ। ਬੇਟੇ ਘਰ ਪਾਲਿਆ ਮਸਤ ਲੱਗਦਾ। ਮੈਂ ਨਾ ਸੁਬਹਾ ਦੁੱਧ ਲੈਣ ਗਿਆ ਤੇ ਉਹਨੂੰ ਕਹਿੰਦਾ ਮੈਨੂੰ 2 ਕਿਲੋ ਦੁੱਧ ਧਾਰਾ ਦੇ ਦਿਓ। ਕਹਿੰਦੇ ਅਸੀਂ ਧਾਰ ਨਹੀਂ ਕਰੀਦਾ। ਕਹਿੰਦੇ ਇੱਥੇ ਟੰਗ ਦਿਓ, ਮੈਂ 12 ਵਜੇ ਲੈ ਜਾਵਾਂਗਾ। ਯਕੀਨ ਕਰ, ਚਿਮਟੇ ਨਾਲ ਕਰਜ਼ਾ ਫੜਿਆ ਹੁੰਦਾ। ਧੋਣ ਵਾਲੇ ਕੱਪੜੇ ਬੰਨੇ ਹੁੰਦੇ। ਹਾਏ ਹਾਏ, ਚਾਹ ਪੀਤੀ ਹੁੰਦੀ ਦੇਖੋ, ਚਿਮਟੇ ਨਾਲ ਬਰਾਤ ਲੁੱਟੀ ਹੁੰਦੀ। ਆਹ ਹਾਂ, ਬੇਲ 'ਚ ਨਾ ਘੁੰਡ ਚੁੱਕਿਆ ਹੁੰਦਾ। ਬੇਟੇ ਕਈ ਨਾ ਸਾਗ ਪਕਾਇਆ ਹੁੰਦਾ। ਇਹ ਕਿਹੜੀ ਕਹੀ ਆ? ਕਿੱਦਾਂ ਕਿੱਦਾਂ ਕਿੱਦਾਂ? ਅੱਛਾ ਅੱਛਾ, ਨਾ ਤੂੰ ਕਦੀ ਜੁਗਤ ਤੋਂ ਇਲਾਵਾ ਵੇਖੀ ਪਤਾ ਕਿੱਦਾਂ ਬੈਠਾ ਹੁੰਦਾ? ਅਤੇ ਦੇਖੀ ਹਾਲੇ ਤੁਸੀਂ ਆਪਸ 'ਚ ਗੱਲਾਂ ਕਰ ਰਹੇ ਤਾਂ ਕਿੱਦਾਂ ਬੈਠਾ ਹੁੰਦਾ? ਹੁਣ ਤੂੰ ਕਹਿਣਾ ਹਾਂਜੀ ਭੈਣ, ਹਾਂਜੀ ਭੈਣ, ਇਹਨੇ ਨਾ ਜੁਮਲ ਦੇ ਮਾਰ ਕਸਮੇ ਕਸਮੇ। ਅੱਛਾ ਜੁਗਤ ਮਾਰ ਕੇ ਇੰਜ ਲੱਗਦਾ ਇਹਨੂੰ ਨਾ ਕੋਈ ਪਿੱਛੋਂ ਆਫ ਕਰ ਦਿੰਦਾ, ਇਹਨਾਂ ਨੇ ਜੁਮਲ ਦੇ ਮਾਰ ਖੜੀ ਇੱਦਾਂ ਕਰਕੇ ਫਿਰ। ਲਓ ਜੀ ਸੀਰੀਅਸ ਫੁੱਲ ਇਹਨੂੰ ਨਾ ਇਹਦੀ ਚੀਜ਼ੇ ਕਰ ਰਹੇ ਨੇ ਫੁੱਲ। ਠਹਿਰ ਜਾ, ਇਹ ਸ਼ੁਰੂ ਯਾਰ, ਇਹਦੇ ਹੱਥ ਨਹੀਂ ਲਾਉਣਾ ਯਾਰ ਉਹਦਾ। ਠਹਿਰ, ਦੁਬਾਰਾ ਦੁਬਾਰਾ ਹਟਾ ਇਹਨੂੰ। ਇਹ ਚੱਲ, ਤੈਨੂੰ ਤੇਰੇ ਮਾਂ ਪਿਓ ਦੀ ਕਸਮ ਹੱਸ ਪੈ। ਓਏ ਹੱਸ ਪੈ, ਇਕਲਾ ਤੇਰੀ ਕੀੜੀ ਹੁੰਦੀ ਹੱਸ ਪੈ। ਅੱਜ ਟੱਕ ਨਹੀਂ ਮੰਨੇ ਮੋਢੇ ਮੂੰਹ ਜੀ ਪਾ ਲੈ, ਮਰੇ ਸੌਂਫ ਵਾਲਾ ਸਿਗਰਟ ਹੁੰਦਾ ਈ। ਓਏ ਹੱਸ, ਇੱਕ ਮਿੰਟ ਦੋ ਲਈ ਹੱਸ ਹੱਸ, ਲਾੜਾ ਹੁੰਦਾ ਲੱਖ ਲਾਣਾ ਜਿੱਤ ਗਿਆ। ਚੱਲ ਬਈ ਸੀਰੀਅਸ ਮੂੰਹ ਬਣਾ, ਠਹਿਰ ਜਾ ਸੀਰੀਅਸ, ਇੱਕ ਮਿੰਟ ਠਹਿਰ ਜਾ। 2-1 ਸਟਾਰਟ। ਹੱਸ ਪਿਆ ਮੈਂ, ਹੱਸ ਪਿਆ। ਚਲੋ ਜੀ ਮੈਂ, ਮੇਰੀ ਵਾਰੀ, ਠਹਿਰ ਜਾਓ। 8-7-6-5-4-3-2-1 ਸਟਾਰਟ। ਜਾਨੀ ਭਾਈ ਟਾਂਗਿਆਂ ਨੂੰ ਕਹਿੰਦਾ ਸਮਨਾਬਾਦ ਜਾਣਾ, ਘੋੜਾ ਪਿੱਛੇ ਨੂੰ ਮੁਕਰਾ ਕਹਿੰਦਾ ਚੱਲ ਮੈਂ ਨਹੀਂ ਜਾਣਾ। ਜਾਨੀ ਨੂੰ ਮੋਸ਼ਨ ਲੈ ਕੇ ਡਾਕਟਰ ਕੋਲ ਗਿਆ, ਕਹਿੰਦਾ ਡਾਕਟਰ ਸਾਹਿਬ ਮੈਨੂੰ ਮੋਸ਼ਨ ਲੈ ਕੇ, ਕਹਿੰਦਾ ਕਿੱਦਾਂ ਦੇ? ਕਹਿੰਦਾ ਇੰਨੇ ਕੋ ਤੁਸੀਂ ਕਰੂਲੀ ਕਰ ਸਕਦੇ। ਆ ਜਾਨੀ ਸਾਹਿਬ ਦਾ ਮੂੰਹ ਇੱਦਾਂ ਯਤੀਮ ਦੇ ਫੋੜਾ ਨਿਕਲਿਆ ਹੁੰਦਾ, ਕਿੱਡੇ ਸੀਰੀਅਸ ਬੈਠੇ। ਓਏ ਨਹਿਰ 'ਚ ਬਰਾਤ ਆਈ ਹੁੰਦੀ ਹੱਸ ਪਏ ਹੋਏ ਨਹੀਂ ਬੜਾ ਆਪਣੀ ਲੈ। ਚੱਲ ਹਾਂ ਲੈ ਨਾਲ ਸੀਗਾ। ਲਓ ਜੀ ਨਾਦਰੀ, ਟਾਈਮ ਹੋ ਗਿਆ ਇੱਕ ਬ੍ਰੇਕ ਦਾ, ਮਿਲਦੇ ਇੱਕ ਸ਼ਾਰਟ ਬ੍ਰੇਕ ਤੋਂ ਬਾਅਦ, ਸਾਡੇ ਨਾਲ ਰਹਿਣਾ ਤੁਸੀਂ, ਜਾਣਾ ਕਿਤੇ ਨਹੀਂ। ਵੈਲਕਮ ਬੈਕ ਨਾਦਰੀਨ, ਪ੍ਰੋਗਰਾਮ 'ਚ ਦੁਬਾਰਾ ਸਮਾਰਾ ਖੁਸ਼ ਆਮਦੀਦ। ਪ੍ਰੋਗਰਾਮ ਉੱਥੋਂ ਹੀ ਅਸੀਂ ਫੇਰ ਸ਼ੁਰੂ ਕਰਾਂਗੇ। ਮੇਰੇ ਨਾਲ ਜਨਾਬ ਬਾਲਾ ਮਾਚਸ, ਸੇਠ ਕਾਸ਼ਫ ਅਲੀ, ਹਾਂ ਇਫਤਖਾਰ ਕੈਂਚੀ, ਅੱਛੂ ਲੈਟਰ। ਓਏ ਅੱਛੂ ਤੇ ਆਪ ਛੋਟਾ ਨਾਮ ਆ, ਪਹਿਲਾਂ ਤੇ ਸਿੱਧਾ ਲੈ ਨਾਮ ਰੇ। ਮੀਦਾ ਬਰਫ ਵਾਲਾ, ਆਹੋ ਬਲਕੀਸ ਕੈਂਟੀ, ਹਾਂ ਠੀਕ ਹੈ ਨਾ। ਗੱਲ ਆ ਰਹੀ ਕਿ ਹੋਰ ਦਹੀਂ ਲੈਣ ਗਿਆ, ਕਹਿੰਦਾ ਦਹੀਂ ਹੈ, ਕਹਿੰਦਾ ਨਹੀਂ ਹੈ।
ਇਹ ਕਿਹੜੀ ਜੁਗਤ ਸੀ? ਇਹ ਦਹੀਂ ਲੈਣ ਗਿਆ, ਉਹਨਾਂ ਨੂੰ ਕਹਿੰਦਾ ਦਹੀਂ ਹੈ, ਕਹਿੰਦਾ ਹਾਂ ਤੇ ਕਿਲੋ ਦੁੱਧ ਦਾ, ਕਹਿੰਦਾ ਇਹਨੂੰ ਜਾਗ ਤੇ ਲਾ ਦੀ। ਪਵਾਨ ਦਹੀਂ ਵਾਲੀ ਦੁਕਾਨ ਤੇ ਜਾ ਕੇ ਨਾ ਜੇਬ 'ਚ ਛੁੱਪਰ ਕਰ ਕਹਿੰਦਾ ਦਹੀਂ ਆਇਆ, ਕਹਿੰਦਾ ਐਂ ਕਹਿੰਦਾ ਭੂਰਾ ਚੌਲਾਂ ਦੇ ਤਾਂ ਪਾ ਦਿਓ। ਦਹੀਂ ਦਹੀਂ ਵਾਲੀ ਦੁਕਾਨ ਤੇ ਕਹਿੰਦਾ ਦਹੀਂ ਆਇਆ, ਕਹਿੰਦਾ ਐਂ ਕਹਿੰਦਾ ਦਹੀਂ। ਹੋਟਲ ਗਿਆ ਤੇ ਉਹਨੇ 35 ਰੋਟੀਆਂ ਅੱਗੇ ਰੱਖਦੀਆਂ, ਕਹਿੰਦਾ 3 ਕੱਢ ਲਓ ਮੈਂ ਡੰਗਰ। ਓ ਤੁਸੀਂ, ਓ ਇੱਕ ਮਿੰਟ, ਓਏ ਤੁਸੀਂ ਸਾਰੇ ਗਵਾਹ ਵਾ, ਕੌਣ ਕਹਿ ਸਕਦਾ? ਅੱਛਾ ਯਾਰ, ਉਹ ਏਡਾ ਨਹੀਂ ਹੈਗਾ ਮੋਟਾ ਜਿੱਡਾ ਤੁਸੀਂ ਉਹਨੂੰ ਬਣਾ ਲਿਆ, ਨਾਰਮਲ ਸਿਹਤ ਆ ਉਹਦੀ। ਇਹੋ ਜਿਹਾ ਬੰਦਾ ਡਾਕਟਰ ਬਣ ਜਾਂਦਾ ਤੇ ਇਹਦੇ ਕੋਲ ਲੋੜ ਜਾਣ ਦੇ ਵੀ ਨਹੀਂ ਪੈਸੇ ਹੁੰਦੇ। ਇੱਕ ਫੈਮਿਲੀ ਲੈ ਕੇ ਇਹਦੇ ਕੋਲ ਮਰੀਜ਼ ਆਪਣਾ, ਤੇ ਇਹਨੇ ਹੁਣ ਜਾਣਾ ਸੀ ਲਾਹੌਰ, ਤੇ ਉਹਨਾਂ ਨੂੰ ਕਹਿੰਦਾ ਓਏ ਇਹਨੂੰ ਲਾਹੌਰ ਲਾਈਓ, ਨਾਲ ਮੈਨੂੰ ਵੀ ਲਾਈਓ। ਆਹੋ ਹਾਂਜੀ, ਸ਼ੋਅ ਬੰਦ ਕਰ ਦਿਓ, 2 ਮਿੰਟ ਬਾਅਦ ਉਹਨੇ ਪਾੜ ਜਾਣਾ ਜੇ। ਹੋਰ ਕੋਈ? ਹਾਂਜੀ, ਭਾਨ ਤੇ ਇੱਦਾਂ ਬੈਠਾ ਜਿੱਦਾਂ ਚਿੱਟੇ ਲੱਗਾ। ਹਾਂਜੀ, ਨਹੀਂ ਨਹੀਂ ਯਾਰ ਗੱਲ ਸਹੀ ਕਰੀ, ਬੋਰਡ 'ਚ ਸਾਲਣ ਪਕਾਇਆ ਹੁੰਦਾ ਉਹਨੇ, ਉੱਤੋਂ ਐਸਾ ਕੈਸਾ ਪੌਵਾ ਪਾਇਆ। ਇੱਦਾਂ ਦੇ ਯਾਰ ਕੋਲ ਨਾ ਦਰਸ ਵਾਲੀ ਕਾਪੀ ਹੁੰਦੀ, ਸਾਰੀ ਦਿਹਾੜੀ ਉੱਤੇ ਮੰਗ ਕੇ ਨਾ ਸ਼ਾਮ ਨੂੰ 60 ਰੁਪਈਏ ਲਿਖ ਦਿੰਦੇ ਸਾਰੀ। ਏਡੀ ਗਰੀਬ ਕੌਮ, ਇਹਨਾਂ ਦਾ ਸਭ ਤੋਂ ਮਹਿੰਗਾ ਫਲ ਬੇਰ ਆ। ਹਾਰਡਵੇਅਰ ਦਾ ਸਮਾਨ ਲਿਖ ਕੇ ਦਿੱਤਾ ਜੀ, ਇਹਦੇ ਅਬਾਈ ਨੇ ਜਾ ਕੇ ਲੈ ਗਿਆ ਮੈਡੀਕਲ ਸਟੋਰ ਤੇ ਜਾ ਕੇ, ਕਹਿੰਦਾ 2 ਦਿਨ ਦੀ ਬਣਾ ਦਿਓ। ਇੱਧਰ ਇੱਧਰ ਅੱਗੋਂ ਕੱਚਾ ਨਹੀਂ ਹੋ ਰਿਹਾ, ਕੱਚਾ ਨਹੀਂ ਹੋ ਰਿਹਾ, ਕਹਿੰਦਾ ਸਪਰੇਟ ਦੀਆਂ 2 ਬੋਤਲਾਂ ਕਰ ਦਿਓ। ਹਾਂਜੀ, ਫੂਡ ਵਾਲੇ ਕੋ ਕੁੱਟ ਖਾ ਲਈ। ਕਿਉਂ? ਮੈਂ ਕਿਹਾ ਇਹਨੂੰ ਕੁੱਟ ਕਿਉਂ ਰਿਹਾ? ਕਹਿੰਦਾ ਸੇਬ ਲੈਣ ਨਾਲ ਧਨੀਆ ਮੰਗ ਰਿਹਾ। ਉਹਦਾ ਸਟਾਈਲ ਨਹੀਂ ਚੈੱਕ ਕੀਤਾ, ਸੇਬ ਲੈ ਧਨੀਆ ਮੰਗ ਰਿਹਾ। ਗਾਣਾ ਤਾਂ ਨਹੀਂ, ਤੁਹਾਨੂੰ ਮੈਂ ਗੱਲ ਸੁਣਾ ਦਿੰਦਾ ਵਾਂ ਕਿ ਲੈ ਲਓ ਪੇਟੀਆਂ ਲਵਾ ਰਹੀਆਂ, ਗੀਠੀਆਂ ਪਾ ਰਹੀਆਂ, ਮੇਜ਼ਾਂ ਦੀਆਂ ਸ਼ੀਟਾਂ 10-10 ਰੁਪਏ ਚੁੱਕ ਲਓ, ਭਾਅ ਡਿੱਗ ਪਿਆ ਜੇ ਅਤੇ ਸ਼ੀਟਾਂ 10-10 ਰੁਪਏ ਬਸ। ਅੱਛੀ ਵਰਾਇਟੀ, ਪਿਆਰੇ ਡਿਜ਼ਾਇਨ, ਚਾਈਨਾ, ਕੋਰੀਆ, ਥਾਈਲੈਂਡ, ਲੰਡਨ, ਕੈਨੇਡਾ, ਫਰਾਂਸ, ਜੜਾਂ ਵਾਲਾ, ਚੂੜ ਮਾਜਰਾ, ਗੋਖੋਵਾਲ, ਸਭੀ ਮੁਲਕੋਂ ਕੇ ਸਭੀ ਡਿਜ਼ਾਇਨ ਬਬਲੂ ਭਾਈ ਸੇ ਮਿਲੇਂਗੇ, ਤਾਂ ਸਭ ਕੁਛ ਛੋੜੇ, ਪਹਿਲੇ ਸਭਸੇ ਇਹ ਕੱਟਾ ਛੋੜੇ। ਭਗਵਾਨ ਜੀ, ਤੁਸੀਂ ਸਭ ਤੋਂ ਮੁਖਤਲਿਫ ਹੋ ਸਾਡੇ 'ਚੋਂ। ਅੱਛਾ, ਸਾਡੇ ਨੋਰਮਲ ਬੱਚੇ ਹੋਣ ਨਾ, ਅਤੇ ਮਾਂ ਬਾਪ ਉਹਨਾਂ ਨੂੰ ਇੱਥੇ ਸਾਂਦੇ, ਮੇਰਾ ਗੱਗਾ, ਮੇਰਾ ਨਾਣਾ। ਭਗਵਾਨ ਜਦੋਂ ਹੋਇਆ ਬੜੇ ਔਖੇ ਹੋਏ ਮਾਂ ਪਿਓ, ਕਿਉਂ ਪਾਰਕ 'ਚ ਲਿਜਾ ਕੇ ਟੁੱਟਾ ਵਾਂਸ ਢਿੱਡਦੇ ਮਾਰਦੇ ਅਤੇ ਫਿਰ ਭਗਵਾਨ ਕਹਿੰਦਾ ਬਹੁਤ ਔਖੇ ਹੋਏ ਯਾਰ, ਦੇ ਖਾਣਾ ਖਵਾਉਣ ਵਾਸਤੇ ਬੜੇ ਔਖੇ ਹੋਏ ਮਾਂ। ਹਾਂ, 45 ਕੁ ਰੋਟੀਆਂ, 2 ਪਤੀਲੀਆਂ ਸਾਲਣ ਦੀਆਂ ਚੂਰ ਕੇ, ਕਈ ਨਾ ਉਹਦਾ ਹੱਲ ਕਰਕੇ, ਫਿਰ ਦਾਬੜੇ 'ਚ ਪਾ ਕੇ ਭਗਵਾਨ ਦੀ ਸੀਨੇ 'ਤੇ ਬਹਿ ਕੇ ਇੱਕ ਬੰਦਾ ਐਂ ਕਰਦਾ ਸੀ, ਫਿਰ ਉਹ ਜਿਹਦੇ ਨਾਲ ਅੱਗ ਨਹੀਂ ਪਜਾਉਂਦੇ, ਆਹੋ ਉਹ ਲਿਆ ਕੇ ਦੋਨੋਂ ਪੈਪ ਦੇ ਮੂੰਹ 'ਚ ਪਾ ਕੇ ਸੋਚ ਛੱਡ ਦਿੰਦੇ, ਫਿਰ ਭਗਵਾਨ ਦੀ ਮੁਰਗੀ ਐਂ ਥੱਲੇ ਹੁੰਦੀ। ਭਗਵਾਨ ਨੇ ਬੜੀ ਔਖੀ ਜ਼ਿੰਦਗੀ ਕੱਢੀ ਭਗਵਾਨ ਨੇ, ਮੈਂ ਨਹੀਂ ਦੱਸ ਸਕਦਾ, ਤੁਸੀਂ ਵੀ ਕੋਈ ਦੱਸੋ ਇਹਦੇ ਬਾਰੇ। ਲੋਰੀ ਰਾਤ ਨੂੰ ਲੋਕੀ ਦਿੰਦੇ ਬੱਚੇ ਨੂੰ, ਸੋ ਜਾ ਅੱਲਾ ਕਾਕਾ। ਹਾਂ, ਲੋਰੀ ਤੇ ਇਹਦੀ ਐਂਡ ਦਿੱਤੀ ਇਹਨੂੰ ਲੋਰੀ। ਹਾਂ, 2 ਦਰਖਤਾਂ ਦੇ ਸੈਂਟਰ 'ਚ ਕੱਪੜਾ ਬੰਨ ਗਏ, ਬਲਕਿ ਤਰਪਾਲ ਬੰਨ ਗਏ ਵਿੱਚ ਭਗਵਾਨ ਨੂੰ ਪਾ ਕੇ, 2 ਵੱਡੇ ਭਗਵਾਨ ਆ ਕੇ ਕਹਿੰਦੇ ਸੀ ਇੱਧਰ ਮਰ ਉੱਧਰ ਮਰ ਇੱਧਰ ਮਰ ਉੱਧਰ ਮਰ। ਨਾ ਜੀ, ਇਹਦੀ ਸ਼ੇਵ ਕਰਨ ਨਾ ਵੀ ਤਾਂ ਆਪਣੀ ਬੁੱਢੀ ਨੂੰ ਕਿਹਾ, ਕਹਿੰਦਾ ਮੈਂ ਚੱਲਾਂ ਮੇਰੇ ਕੱਪੜੇ ਪੈਕ ਕਰਦੇ। ਆਪ ਯਾਰ ਸੂਟ ਸਵਾਉਣ ਲੱਗਾ ਅਤੇ ਦਰਜੀ ਨੇ ਕਿਹਾ ਨਾਪ ਦੇਣਾ ਵਾ, ਤੂੰ ਕਹਿੰਦਾ ਹਾਂ, ਕਹਿੰਦਾ ਇੱਕ ਮਿੰਟ ਮੈਂ ਰਸ਼ਕਾ ਮੰਗਾ ਲਵਾਂ। ਉਹਨੇ ਇੱਥੋਂ ਫੀਤਾ ਫੜਾਇਆ ਇਹਨੂੰ ਅਤੇ ਐਂ ਸਬਨਾਬਾਦ ਦਾ ਗੋਲ ਚੱਕਰ ਕੱਢ ਕੇ ਆਇਆ, ਕਹਿੰਦਾ ਠੀਕ ਹੈ ਇੱਥੇ ਨੇਫਾ ਰੱਖ ਦੇਵਾਂ ਤੇਰਾ, ਇੱਥੇ ਨੇਫਾ ਰੱਖ ਦੇਵਾਂ ਤੇਰਾ। ਹਾਂ ਜਾਨੀ ਭਾਈ, ਹੁਣ ਤਾਂ ਸਟਾਰ ਬਣ ਗਏ, ਨਹੀਂ ਤਾਂ ਪਹਿਲੇ ਇੱਦਾਂ ਦੀ ਗਰੀਬ ਘਰਾਂ 'ਚ ਟੂਟੀ ਲੱਗੀ ਹੁੰਦੀ ਸੀ। ਹੋਰ ਕੋਈ ਉੱਧਰ? ਓਏ ਹੋਏ ਓਏ, ਹਾਰਟ ਦਾ ਮਰੀਜ਼ ਸੀ ਅਤੇ ਫੇਫੜੇ ਖਿਲਾ ਬੈਠਾ। ਗਲਤੀ ਨਾ, ਕਹਿੰਦਾ ਹਾਰਟ ਦਾ ਮਰੀਜ਼ ਸੀ ਅਤੇ ਦੱਸਿਆ ਨਹੀਂ ਗਿਆ ਉਹਨਾਂ ਨੇ ਫੇਫੜੇ ਸਹੀ ਕਰਤੇ ਤੇ। ਭਗਵਾਨ ਨੂੰ ਜਿਹੜਾ ਇਹਨਾਂ ਦਾ ਇੱਕ ਭਰਾ ਕੁੱਬਾ, ਇਹਨਾਂ ਨੇ ਫਰਸ਼ 'ਤੇ ਐਲਸੀਡੀ ਲਵਾ ਲਈ। ਕਿਉਂ? ਇਹਨਾਂ ਦਾ ਇੱਕ ਭਰਾ ਕੁੱਬਾ ਤੇ ਮੈਨੂੰ ਕਹਿੰਦਾ ਕਿਤੇ ਸੜਕ ਨਹੀਂ ਬਣ ਰਹੀ, ਮੈਂ ਕਿਹਾ ਕੀ ਹੋਇਆ, ਕਹਿੰਦਾ ਕੁੱਬਾ ਤਾਂ ਸਿੱਧਾ ਕਰਾਈਏ ਯਾਰ, ਚੌਲ ਵੰਡੀ ਦੇ ਤੇ ਉਹਨੂੰ ਸਿੱਧਾ ਕਰਕੇ ਕਹਿੰਦਾ ਚ ਪਾ ਦਿਓ।
ਕਸ਼ਕੋਲ ਬਣ ਗਿਆ ਲੇਟ ਗਿਆ ਸਕੂਲ ਤੇ ਉਸਤਾਦ ਕਹਿੰਦਾ ਲੇਟ ਕਿਉਂ ਆਇਆ ਮੈਂ ਕਹਿੰਦਾ ਮੇਰੇ ਨਾ ਬਸ ਮਸਲਾ ਥਾ ਕਹਿੰਦਾ ਕਿਆ ਮਸਲਾ ਥਾ ਕਹਿੰਦਾ ਬਤਾਓ ਕਹਿੰਦਾ ਇੱਕ ਮੇਰਾ ਜੁੱਤਾ ਅੰਮੀ ਕੇ ਪਾਸ ਥਾ ਔਰ ਇੱਕ ਅੱਬੂ ਕੇ ਪਾਸ ਥਾ ਠੀਕ ਹੈ ਜੀ ਆਪਸ 'ਚ ਲੜ ਰਹੇ ਸੀ ਉਹ ਯਾਰ ਹੈ ਬੜੀ ਗੱਲ ਹਾਂਜੀ ਇਹਨੇ ਫੁੱਟਬਾਲ ਦੇ ਗਰਾਊਂਡ 'ਚ ਮਾਰ ਖਾ ਲਈ ਕਿਉਂ ਇਹਨੂੰ ਕਿਹਾ ਫੁੱਟਬਾਲ ਲੈ ਕੇ ਇਹਨੂੰ ਫੁੱਟਬਾਲ ਨਹੀਂ ਲੱਭਾ ਗਰਮਾ ਲੈ ਗਿਆ ਆਪ ਵੀ ਇਹਨੇ ਫੁੱਟਬਾਲ ਦੇ ਮੈਚ 'ਚੋਂ ਮਾਰ ਖਾ ਲਈ ਕਿੱਦਾਂ ਕਿਸੇ ਸਿਆਣੇ ਨੇ ਪੁੱਛਿਆ ਕਿੰਨੇ ਗੋਲ ਕੀਤੇ ਕਹਿੰਦਾ ਮੇਰੇ ਕੋਲ ਹੋਇਆ ਮੈਂ ਚੋਰ ਸੀ ਕਰਿਆ ਇੱਕ ਮਾੜਾ ਬੰਦਾ ਮੈਡੀਸਨ ਲੈਣ ਚਲ ਗਿਆ 1100 ਦੀ 1100 ਰੁਪਇਆ ਬਿੱਲ ਬਣਿਆ ਜ਼ਕਾਤ ਵਾਲਾ ਉੱਥੇ ਡੱਬਾ ਨਹੀਂ ਰੱਖਿਆ ਹੁੰਦਾ ਉਹਦੇ ਉੱਤੇ ਹੱਥ ਰੱਖ ਕੇ ਕਹਿੰਦਾ ਤੇਰਾ 1100 ਚੋਂ ਕੱਢ ਲਓ ਬਕਾਇਆ ਮੈਂ ਠਹਿਰ ਕੇ ਲੈ ਜਾਂਦਾ ਗਰੀਬ ਘਰ ਦਾ ਲੈਟਰੀਨ ਹੁੰਦਾ ਬੰਦਾ ਤਿਲਕ ਕੇ ਵੀ ਖਲੋਤਾ ਰਹਿੰਦਾ ਸਪੈਸ਼ਲ ਤੈਨੂੰ ਸੁਣਾ ਦੇਣਾ ਯਾਰ ਵੀ ਗਿਆ ਦੁੱਧ ਦੇਣ ਦੁਕਾਨ ਤੇ ਕਹਿੰਦਾ ਜੀ ਪਾਈਆ ਦੁੱਧ ਦਿਓ ਕੁੱਤੇ ਨੂੰ ਪਾਣਾ ਉਹਨੇ ਕਿਹਾ ਪੀਣਾ ਕੇ ਲੈ ਕੇ ਜਾਣਾ ਭਾਈ ਲੈ ਹਾਂ ਬਈ ਰੋਡ ਤੇ ਜਾ ਰਿਹਾ ਪਬਲਿਕ ਇਲੈਕਟ੍ਰੀ ਉਹਦੀ ਪਬਲਿਕ ਲੈ ਬਈ ਤੂੰ 5 ਵਾਰੀ ਕਹਿਣਾ ਪਬਲਿਕ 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 ਦੁਬਾਰਾ ਕਹਿ ਪਬਲਿਕ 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 ਨਹੀਂ ਕਹਿਣਾ ਪਬਲਿਕ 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 4 ਵਾਰੀ ਪਬਲਿਕ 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 ਗੁੱਡ ਗੁੱਡ ਨਾਲੇ ਨੇ ਇੱਕ ਬ੍ਰੇਕ ਤੋਂ ਬਾਅਦ ਦੁਬਾਰਾ ਹਾਜ਼ਰ ਹੋਣਿਆ ਮੇਰਾ ਭਰਾ ਅੱਜ ਬਹੁਤ ਮਿਹਨਤ ਕਰ ਰਿਹਾ ਵਾਕਈ ਅੱਜ ਬਾਕੀ ਸਾਰਾ ਆ ਵੀ ਨੈਸ਼ ਉਦੋਂ ਦਾ ਚੁੰਮੀ ਸੁਣਾ ਹੋ ਕੇ ਬੈਠਾ ਉਹ ਵੀ 15 ਮਿੰਟ ਬਾਅਦ ਕਹਿੰਦਾ ਹੱਲ ਕਰੋ ਤੁਸੀਂ ਮੈਂ ਕਰ ਆ ਰਹੀ ਹਾਲੇ ਇੱਕ ਬ੍ਰੇਕ ਤੋਂ ਬਾਅਦ ਦੁਬਾਰਾ ਹਾਜ਼ਰ ਹੁੰਦੇ ਹਾਂ ਕਮ ਬੈਕ ਨਾਜ਼ਰੀਨ ਪ੍ਰੋਗਰਾਮ ਮੈਂ ਦੁਬਾਰਾ ਖੁਸ਼ ਆਮਦੀ ਸੱਚ ਮੈਨੂੰ ਯਾਦ ਭੁੱਲ ਗਿਆ ਇਹ ਜੋ ਮਾਰਾ ਸ਼ੋਅ ਹੈ ਨਾ ਇਹ 24 ਚੈਨਲ ਪੇ ਚੱਲਣਾ ਭਾਈ 24 ਚੈਨਲ ਜੋ ਹੈ ਨਾ ਵੋ ਸਿੰਧ ਮੇ ਔਰ ਯਾਨੀ ਜਹਾਂ ਜਹਾਂ ਉਰਦੂ ਕਰਾਚੀ ਮੇ ਵਹਾਂ ਵੀ ਦੇਖਾ ਜਾਤਾ ਹੈ ਤੇ ਤੇਰੀ ਐਡੀ ਗੂੜੀ ਉਰਦੂ ਹੈ ਤੁਹਾਰੀ ਉਨਕੋ ਸਮਝ ਨਹੀਂ ਆਉਣੀ ਵਿਚਾਰਾਂ ਕੋ ਆਪ ਬੀਚ ਬੀਚ ਮੇ ਜ਼ਰਾ ਉਰਦੂ ਕਾ ਵੀ ਟੱਚ ਦੇਣਾ ਇਸ ਕੋ ਕੋਈ ਉਰਦੂ ਮੇ ਜੁਗਤ ਮਾਰੋ ਅੱਛੀ ਸੀ ਛੋਟੇ ਨਾਲੇ ਕੱਟੇ ਹੁੰਦੇ ਛੋਟੇ ਛੋਟੇ ਸੇ ਨਾਲੇ ਕਾਟੇ ਹੋਤੇ ਹੈ ਛੋਟੇ ਸੇ ਨਾਲੇ ਕਾਟੇ ਹੋਤੇ ਹੈ ਆਪਕਾ ਮੂੰਹ ਐਸੇ ਜੈਸੇ ਚੌਂਸਾ ਆਲੂ ਹੋਤਾ ਹੈ ਚੌਂਸਾ ਆਲੂ ਇਹ ਫਾਰਮੇਟ ਠੀਕ ਆ ਭਗਵਾਨ ਕਾ ਮੂੰਹ ਐਸੇ ਹੈ ਜੈਸੇ ਗੈਂਡੇ ਕੋ ਫਾਲਜ ਹੁਆ ਹੋਤਾ ਹੈ ਹਾਂਜੀ ਉਰਦੂ ਮੇ ਆਪਕਾ ਮੂੰਹ ਐਸੇ ਹੈ ਜੈਸੇ ਕੁੱਤੇ ਕੋ ਲਕਬਾ ਹੁਆ ਹੋਤਾ ਹੈ ਹਾਲਾਂਕਿ ਇਹ ਠੀਕ ਬੈਠੇ ਹੋਏ ਹੈ ਕੀ ਉਰਦੂ ਚ ਮਰੇ ਨੇ ਭਾਈ ਕਾ ਮੂੰਹ ਐਸੇ ਜੈਸੇ ਧੁੰਦ ਮੇ ਮਾਈ ਗੁਆਚੀ ਯਾਨੀ ਧੁੰਦ ਮੇ ਕੋਈ ਬੂੜੀ ਔਰਤ ਗੁਆਚੀ ਗੁੰਮ ਹੋਈ ਹੋਤੀ ਹੈ ਹੈਂ ਓਏ ਇੰਗਲਿਸ਼ ਮੇ ਜੁਗਤ ਮਾਰੋ ਮੁਝੇ ਕੋਈ ਵੀ ਇੰਗਲਿਸ਼ ਮੇ ਯੋਰ ਫੇਸ ਇਜ਼ ਲਾਈਕ ਦਿਸ ਇਜ਼ ਅ ਵੈਰੀ ਹੈਲਦੀ ਡੌਗ ਪੋਟੈਟੋ ਹੈਲਦੀ ਡੌਗ ਦਿਸ ਇਜ਼ ਅ ਵੈਰੀ ਹੈਲਦੀ ਡੌਗ ਇਹ ਤੁਹਾਨੂੰ ਕਿਹਾ ਜੀ ਬੁਆਜੀ ਨੇ ਲੋ ਜੀ ਇਹ ਜੁਗਤ ਹੀ ਨਾਜ਼ਰੀਨ ਦਿਸ ਇਜ਼ ਅ ਵੈਰੀ ਹੈਲਦੀ ਡੌਗ ਅੱਛਾ ਲੰਬੀ ਜੁਗਤ ਕਰੋ ਤਫਸੀਲਨ ਭਾਈ ਆਪਕਾ ਮੂੰਹ ਐਸੇ ਹੈ ਜੈਸੇ ਇੱਕ ਬੱਸ ਜਾ ਰਹੀ ਹੋਤੀ ਨਾ ਤੋ ਉਸਮੇ 8-10 ਸਵਾਰੀਆਂ ਹੋਤੀ ਹੈ ਤੋ ਉਸਕੀ ਜੋ ਆਖਰੀ ਸਵਾਰੀ ਹੋਤੀ ਹੈ ਨਾ ਉਸਕੀ ਜੇਬ ਮੇ ਇੱਕ ਬਟੂਆ ਹੋਤਾ ਹੈ ਬਟੂਏ ਕੇ ਅੰਦਰ ਉਨਕਾ ਇੱਕ ਵਿਜ਼ਿਟਿੰਗ ਕਾਰਡ ਹੋਤਾ ਹੈ ਵਿਜ਼ਿਟਿੰਗ ਕਾਰਡ ਕੀ ਨੁੱਕਰ ਜੈਸਾ ਆਪਕਾ ਮੂੰਹ ਹੈ ਭਗਵਾਨ ਕਾ ਮੂੰਹ ਐਸਾ ਹੈ ਇਹ ਜੋ ਸਾਹਮਣੇ ਬੈਠੇ ਹੋਏ ਪਹਿਲਵਾਨ ਇਨਕਾ ਮੂੰਹ ਐਸੇ ਹੈ ਕਿ ਜੈਸੇ 20-25 ਮਰਲੇ ਪਲਾਟ ਮੇ ਛੋਟਾ ਸਾ ਥੋੜਾ ਸਾ ਬੜਾ ਕਰ ਲੇਤੇ ਹੈ ਯਾ ਛੋਟਾ ਸਾ ਹੀ ਰਹਿਣੇ ਦੇ ਨਹੀਂ ਨਹੀਂ ਠੀਕ ਹੈ ਮੈਂ ਕਹਤਾ ਹੂੰ ਥੋੜਾ ਸਾ ਬੜਾ ਕਰ ਹਾਂ ਜੈਸੇ ਭੇਡੂ ਪਾ ਲਿਆ ਭਾਈ ਉਰਦੂ ਮੇ ਕੋ ਜੁਗਤ ਆਪਕਾ ਮੂੰਹ ਐਸੇ ਹੈ ਜੈਸੇ ਟੂਟੀ ਕੇ ਸਾਥ ਮਲੰਗ ਬਾਂਧਾ ਹੋਤਾ ਹੈ ਯੇ ਕੋਈ ਬੜੀ ਬਾਤ ਨਹੀਂ ਤੁਮੇ ਬਾਂਧ ਦੇਂਗੇ 1 ਘੰਟੇ ਬਾਅਦ ਆ ਯੇ ਕੈਸੀ ਅੱਛੀ ਉਰਦੂ ਮੇ ਨਾਦਰ ਯੇ ਨਾ ਤਮੀਜ਼ ਵਾਲੀ ਜੁਗਤੇ ਹੈ ਹੈ ਨਾ ਕਰਾਚੀ ਮੈਂ ਹਮਾਰੇ ਜੋ ਉਰਦੂ ਸਮਝਣ ਵਾਲੇ ਭਾਈ ਹੈ ਜੀ ਉਨਕੇ ਲਈ ਹਮ ਕੋਸ਼ਿਸ਼ ਕਰ ਰਹੇ ਹੈ ਭਾਈ ਕਾ ਮੂੰਹ ਐਸੇ ਹੈ ਜੈਸੇ ਨੁਕਰੇ ਚਾਰ ਰੋੜੀ ਯਾਨੀ ਕੋਨੇ ਮੇ ਚਾਹੇ ਥੈਂਕ ਯੂ ਰੋੜੀ ਯੂ ਨੋ ਰੋੜੀ ਯਾਨੀ ਇੱਕ ਤਾਂ ਸੱਖਰ ਰੋੜੀ ਹੈ ਨਾ ਨਹੀਂ ਉਹ ਰੋੜੀ ਨਹੀਂ ਯੇ ਦੂਸਰੀ ਪੰਜਾਬੀ ਮੇ ਡੋਲਨਾ ਡੋਲਨਾ ਚਾਹੇ ਡੋਲੀ ਹੋਤੀ ਹੈ ਪਹਿਲਵਾਨ ਕਾ ਮੂੰਹ ਐਸੇ ਹੈ ਜੈਸੇ ਸਮੁੰਦਰ ਮੇ ਟੈਂਟ ਲਗਾਇਆ ਹੋਤੇ ਤੁਹਾਰਾ ਮੂੰਹ ਐਸੇ ਹੈ ਜੈਸੇ ਬਾਰਿਸ਼ ਹੋ ਰਹੀ ਮੇ ਇੱਕ ਰਕਸ਼ਾ ਜਾ ਰਿਹਾ ਹੋਤਾ ਹੈ ਉਸਕਾ ਡਰਾਈਵਰ ਜੋ ਹੋਤਾ ਹੈ ਵੋ ਪਰੇਸ਼ਾਨ ਹੋਤਾ ਹੈ ਕਿ ਸਵਾਰੀ ਨਹੀਂ ਮਿਲ ਰਹੀ ਤੋ ਏਕਦਮ ਉਸੇ ਇੱਕ ਸਵਾਰੀ ਹਾਥ ਦੇਤੀ ਹੈ ਵੋ ਖੁਸ਼ੀ ਸੇ ਚਿੱਲਾਤਾ ਹੈ ਕਿ ਸ਼ੁਕਰ ਹੈ ਸਵਾਰੀ ਮਿਲੀ ਵੋ ਉਸਕੇ ਪਾਸ ਰਕਸ਼ਾ ਰੋਕਤਾ ਹੈ ਤੋ ਵੋ ਕਹਿਤਾ ਭਾਈ ਜਾਨ ਇੱਥੇ 8 ਨੰਬਰ ਗਲੀ ਕਿੱਥੇ ਵੋ ਕਹਿਤਾ ਕਿ ਭਾਈ ਜਾਨ ਯਹਾਂ ਪੇ 8 ਨੰਬਰ ਗਲੀ ਮੇ ਮੁਸ਼ਤਾਕ ਕਾ ਘਰ ਕਿਧਰ ਹੈ ਤੋ ਯੇ ਬਾਤ ਸੁਣ ਕੇ ਰਕਸ਼ੇ ਵਾਲੇ ਕਾ ਜੈਸਾ ਮੂੰਹ ਬਨਤਾ ਹੈ ਨਾ ਵੈਸਾ ਤੁਹਾਰਾ ਮੂੰਹ
जानी भाई ने टाइटैनिक फिल्म में भी काम किया है, आप हाँ, लोगों ने देखा होगा। यस यस जी। आपने नहीं देखा, मैंने देखा है। हाँ, हाँ। टाइटैनिक में ये कहाँ आए मैं आपको बता सकता हूँ, जब जहाज डूबा हाँ, तो लोग बिखर गए, कुछ हाँ, अंग्रेज गिर गए हाँ, तो जानी भाई छोटा सा शॉट आया था, एक कैब तर रही थी ना पानी में हाँ, नीचे जानी भाई थे। वो जो सिर्फ कैब तर रही थी, अच्छा उसके नीचे मैं फिट हुआ हुआ था जी। और मोला जट में भी जानी भाई आए, और मोला जट फिल्म में हाँ, हाँ, हाँ। जब वो सुल्तान रही टांगे पे जा रहा था हाँ, हाँ। जब उसकी माँ ने कहा मोलिया हाँ, तो वो टांगे पे नहीं नहीं घोड़े पर घोड़े पे जा रहा था, तो नजदीक से एक रश्का गुजरा हाँ। जानी भाई वो चला रहे थे। हाँ जी भाजी, ये मोहल्ले का चौधरी था, इसके पास एक माई आई, कहती हमारे घर आटा मुका हुआ है, कहता है 500 रुपया दो मैं ला दूं। आटा मुका हुआ है। ये जो बड़े भाई हैं मेरे, चीज़ खा जाते हैं। हाँ, अच्छा। मोहल्ले में चौधरी ने कुत्ता रख तो लिया, लेकिन वो कुत्ता रात को चुप नहीं कर रहा था, तो उसने भाई से पूछा कि इसका क्या करें, तो भाई ने कहा लाओ मैं चुप करा देता हूँ। हाँ। तो भाई ने कुत्ता चुप तो करा दिया, लेकिन उसके हिस्से का दूध भी पी गए उस दिन। बहुत परेशान हुआ वो कुत्ता, पूछने ये बैठा हुआ है साथ ही मेरे, पूछे पूछे इससे इससे पूछे। भाई आज का बादशाह तू, वाह ग्रेट यार, तू हर फन रौला है। लहन फर इसका मुंह ऐसे है जैसे टेकन 3 की एंड वाली बला होती। गेम खेल रहा था टेकन 3 वाली बला ही, जब बला ही ना कहता है ना। अच्छा भाई, माशाल्लाह उर्दू वाले भाई, ये जो पहलवान बैठे हुए हैं, एक दिन आंधी चल रही थी तो मुझे ओ यार ना, ओ भाई उसका स्टाइल तो चेक करो, उसके एक्सप्रेशन तो चेक करो, जैसे मुन्नू भाई बात कर रहे हैं। अच्छा सुने जरा। अच्छा आंधी चल रही थी तो मैं सो रहा था, और मुझे लेकर आ गए ये पहलवान। अच्छा। मैंने कहा मसला क्या है मुझे बताओ तो सही। भाई लेके गए और एक घंटा मैंने पूछा कि क्या बात है, कोई प्रॉब्लम है मुझे बताओ। नहीं नहीं कुछ भी नहीं कहते। मैंने कहा फिर क्या आंधी में क्यों लेके खड़े, कहता वो जो दो नीले शोपर है ना वो मैंने उड़ाए थे। ये वाला ये पहलवान देखे देखे तो सही। यार की है, इसने शोरूम डाला वो चला नहीं। ओए होए, इसने शोरूम डाला वो चला, ये तो, चला नहीं। ये तो गोया शायरी हो गई। ये तो गोहा हो गया। गोहा बोला क्यों, इसने शोरूम डाला वो चला नहीं, क्योंकि दूसरी मंजिल पे डाल लिया था। पहलवान का मुंह ऐसा है जैसे दौन से तुक लड़ाई होती है। किससे? दौन से। दौन मतलब मंजे की दौन। वान वान पैंदे। नहीं नहीं पैंदे नहीं, दौन दौन। हाँ जी भाई, पंजाबी च। चलो पंजाबी च। जनाजा लैके जा रहे कब्रस्तान पहुंचा, तो जनाजा लैके भजन लग पा। मैं थले कबर कहता उत्ते कहना वर्ल्ड कप चकिया। हाँ जी भाई, जनाजा जा रहा होता है, ये रो रहा था। अच्छा। मैंने कहा क्यों रो रहे हो, कहता मुझे झूला नहीं मिला। नादरीन एक ब्रेक का टाइम हुआ है, ब्रेक के बाद दोबारा मिलते हैं। वेलकम बैक नादरीन, प्रोग्राम में दोबारा खुश आमदीद। मुझे आधे प्रोग्राम के बाद याद आया कि ये 24 पे चल रहा है, और हमारे उर्दू भाई बार सिंधी भाई जो उर्दू जानने वाले वो भी देखेंगे, इसलिए हमने थोड़ा सा बीच में से उर्दू का टच दिया है। बड़ा अच्छा लगा हमें, इस नैश की एंड वाली बात बहुत अच्छी थी। और नादरीन अभी जो टाइम थोड़ा सा रह गया, ये हम आपको मौसीकी सुनाएंगे, एक एक गाना सारे सुनाएंगे छोटा छोटा, चाहे आता है चाहे नहीं आता। चल गाना जी नादरीन, पंजाबी गाने सुनाओ। हाँ पंजाबी गाना सुनाओ, उर्दू सुनाओ, जो मर्जी सुनाओ। ਉਤੋਂ ਲੱਗੇ ਝੂਠੇ ਤੇ ਫਰੇਬੀ ਵਰਗਾ, ਸਿੱਧਾ ਏ ਤੂੰ ਮੁੰਡਿਆਂ ਜਲੇਬੀ ਵਰਗਾ, ਉਹ ਇਸ ਲੈਪਟੋਪ ਵਿੱਚੋਂ ਵੀ ਮੈਂ ਵਾਰਿਸ ਦੇ ਵਾਂਗੂ ਤੈਨੂੰ ਕੱਢ ਦਿੱਤਾ ਹੁੰਦਾ, ਹੁੰਦਾ ਨਾ ਜੇ ਇੰਨਾ ਤੂੰ ਕਿਊਟ ਮੁੰਡੇ ਆਵੇ ਮੈਂ ਛੱਡ ਦਿੱਤਾ ਹੁੰਦਾ, ਹੁੰਦਾ ਨਾ ਜੇ ਇੰਨਾ ਤੂੰ ਕਿਊਟ ਮੁੰਡੇ ਆਵੇ ਮੈਂ ਛੱਡ ਦਿੱਤਾ ਹੁੰਦਾ, ਕਰਦੀ ਪਈ ਆਵੇ ਮੈਂ ਨੋਟ ਕੱਲ ਤੋਂ, ਸੜੀ ਜਾਂਦਾ ਐਵੇਂ ਨਿੱਕੀ ਨਿੱਕੀ ਗੱਲ ਤੋਂ, ਆਖਦੀ ਪਈ ਆ ਤੈਨੂੰ ਬੰਦਾ ਬਣ ਜਾ, ਸਸਰੀ ਅਕਾਲ ਨਹੀਂ ਤਾਂ ਮੇਰੇ ਵੱਲ ਤੋਂ, ਉਹ ਜੇ ਨਾ ਕੀਤਾ ਹੁੰਦਾ ਪਿਆਰ ਤੈਨੂੰ ਵੈਰੀ ਆ ਕਦੋਂ ਦਾ ਘਰ ਅੱਡ ਦਿੱਤਾ ਹੁੰਦਾ, ਹੁੰਦਾ ਨਾ ਜੇ ਇੰਨਾ ਤੂੰ ਕਿਊਟ ਮੁੰਡੇ ਆਵੇ ਮੈਂ ਛੱਡ ਦਿੱਤਾ ਹੁੰਦਾ, ਵਾਹ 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 ਵਾਹ, ਹੁੰਦਾ ਨਾ ਜੇ ਇੰਨਾ ਤੂੰ ਕਿਊਟ ਮੁੰਡੇ ਆਵੇ ਮੈਂ ਛੱਡ ਦਿੱਤਾ ਹੁੰਦਾ।
ਐਨਾ ਗਾਣਾ ਖਤਮ ਕਰਾਉਣ ਦਾ ਇੱਕ ਤਰੀਕਾ ਹੁੰਦਾ ਉਹ ਹਲੇ ਗਾ ਰਿਹਾ ਕਹੋ ਬਹੁਤ ਅੱਛੇ ਵਾਹ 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 ਫਲੈਪਿੰਗ ਕਰਕੇ ਮਾਈਕ ਅਗਲਾ ਕਹਿੰਦਾ ਯਾਰ ਮੈਂ ਤਾਂ ਨਹੀਂ ਹਾਂਜੀ ਭਾਈ ਸਰ ਮੈਂ ਆਪਕੋ ਸੁਣਾਊਂਗਾ ਇੰਡੀਅਨ ਸੌਂਗ ਜੋ ਮੈਨੇ ਬਹੁਤ ਯਾਰ ਆਪਕਾ ਸੁਣਨਾ ਹੀ ਪੜੇਗਾ ਆਓ ਯਾਰ ਜੀ ਵੀਡੀਓ ਹਮ ਸੁਣੇਂਗੇ ਭਾਈ ਓ ਮਿੱਤਰਾਂ ਨੇ ਨਵਾਂ ਝਾੜੂ ਲੈ ਲਿਆ ਏ ਕੋਈ ਕੂੜਾ ਛੂੜਾ ਚੱਕਣਾ ਤੇ ਦੱਸ ਕੋਈ ਕੂੜਾ ਛੂੜਾ ਚੱਕਣਾ ਤੇ ਦੱਸ ਨੀ ਮਿੱਤਰਾਂ ਨੇ ਨਵਾਂ ਝਾੜੂ ਲੈ ਲਿਆ ਓ ਮਿੱਤਰਾਂ ਨੇ ਨਵਾਂ ਝਾੜੂ ਓ ਮਿੱਤਰਾਂ ਨੇ ਨਵਾਂ ਝਾੜੂ ਲੈ ਲਿਆ ਏ ਕੋਈ ਕੂੜਾ ਛੂੜਾ ਚੱਕਣਾ ਤੇ ਦੱਸ ਕੋਈ ਕੂੜਾ ਛੂੜਾ ਚੱਕਣਾ ਤੇ ਦੱਸ ਨੀ ਨਵੀਂ ਰੇੜੀ ਲਈ ਮੈਂ ਲਾ ਕੇ ਪੈਸਾ ਬੇਲ ਚਾ ਮੇਰਾ ਯਾਰੋ ਦੱਸੋ ਕੈਸ ਨਵੀਂ ਰੇੜੀ ਲਈ ਮੈਂ ਲਾ ਕੇ ਪੈਸਾ ਬੇਲ ਚਾ ਮੇਰਾ ਯਾਰੋ ਦੱਸੋ ਕੈਸਾ ਕੂੜੇ ਵਿੱਚ ਪਾਇਆ ਕੂੜਾ ਬੇਲ ਚੇ ਤੇ ਆਇਆ ਕੂੜੇ ਵਿੱਚ ਪਾਇਆ ਕੂੜਾ ਬੇਲ ਚੇ ਤੇ ਆਇਆ ਹੁਣ ਮੈਂ ਰਹਿਣ ਨੀ ਦਿਆਂਗਾ ਕੱਖ ਨੀ ਮਿੱਤਰਾਂ ਨੇ ਨਵਾਂ ਝਾੜੂ ਲੈ ਲਿਆ ਏ ਕੋਈ ਕੂੜਾ ਛੂੜਾ ਚੱਕਣਾ ਤੇ ਦੱਸ ਕੋਈ ਕੂੜਾ ਛੂੜਾ ਚੱਕਣਾ ਤੇ ਦੱਸ ਨੀ ਬਸ ਬਈ ਚੱਲ ਬਾਈ ਗਲਤ ਸੁਣਾਓ ਸਹੀ ਸੁਣਾਓ ਦਿਲ ਦੀਆਂ ਗੱਲਾਂ ਹਾਏ ਕਰਾਂਗੇ ਨਾਲ ਨਾਲ ਬਹਿ ਕੇ ਅੱਖ ਨਾਲ ਅੱਖ ਨੂੰ ਮਿਲਾ ਕੇ ਦਿਲ ਦੀਆਂ ਗੱਲਾਂ ਹਾਏ ਚਲੋ ਜੀ ਭਾਈ ਥੋੜਾ ਜਿਹਾ ਪੰਜਾਬੀ ਹਾਂ ਹਾਂ ਜੋ ਮਰਜ਼ੀ ਦਿਲ ਦੀਆਂ ਲੱਗੀਆਂ ਨੂੰ ਕੌਣ ਜਾਣਦਾ ਮੈਂ ਜਾਣਦੀ ਆ ਮੇਰਾ ਰੱਬ ਜਾਣਦਾ ਅੱਖੀਆਂ ਦੇ ਹੰਝੂਆਂ ਨੂੰ ਕੌਣ ਜਾਣਦਾ ਮੈਂ ਜਾਣਦੀ ਆ ਜਾਨੀ ਜਾਣਦਾ ਯਾਰ ਇਹਦੀ ਆਵਾਜ਼ ਚ ਇੰਨਾ ਦਰਦ ਸੀ ਕਿ ਮੇਰਾ ਦਿਮਾਗ ਦਰਦ ਹੋਣ ਲੱਗ ਗਿਆ ਨਹੀਂ ਜੀ ਨਾਜ਼ਰੀਨ ਹਮਾਰੇ ਇੱਕ ਭਾਈ ਆਏ ਹੈ ਇਹ ਗਾਣਾ ਸੁਣਾਏਂਗੇ ਬਹੁਤ ਅੱਛਾ ਗਾਤੇ ਹੈ ਜੇ ਮੁਝੇ ਪਤਾ ਚਲਾ ਹੈ ਤੋ ਇਸਕੇ ਸਾਥ ਹੀ ਇਸਕੇ ਗਾਣੇ ਕੇ ਸਾਥ ਹੀ ਵਾਇੰਡ ਅਪ ਹੋਗਾ ਮੈਂ ਆਪਸੇ ਇਜਾਜ਼ਤ ਚਾਹਤਾ ਹੂੰ ਹਮ ਸਭ ਕੀ ਤਰਫ ਸੇ ਬਹੁਤ ਬਹੁਤ ਸ਼ੁਕਰੀਆ ਆਪਕਾ ਆਪਣਾ ਬਹੁਤ ਬਹੁਤ ਖਿਆਲ ਰੱਖੀਏਗਾ ਔਰ ਆਹੋ ਚਲੋ ਜੀ ਕਦੇ ਨਾ ਰਾਂਝਾ ਕੰਨ ਪੜਵਾਉਂਦਾ ਤੇ ਹੀਰ ਖਵਾਉਂਦੀ ਚੂਰੀ ਨਾ ਹੀਰ ਆਖਦਾ ਕੌਣ ਰਾਂਝੇ ਦੀ ਜੇ ਵਾਰਸ ਲਿਖਦਾ ਪੂਰੀ ਨਾ ਸੋਹਣੀ ਨੇ ਫਿਰ ਡੁੱਬਣਾ ਕਿਉਂ ਸੀ ਜੇ ਹੁੰਦਾ ਯਾਰ ਜ਼ਰੂਰੀ ਨਾ ਇਸ਼ਕ ਨੇ ਮਾਨਾ ਡੁੱਬ ਜਾਣਾ ਸੀ ਜੇ ਆਸ਼ਿਕ ਚੜ੍ਹਦੇ ਸੂਲੀ ਨਾ ਜੇ ਆਸ਼ਿਕ ਚੜ੍ਹਦੇ ਪੱਠੀਆਂ ਵਿੱਚ ਦਾਣੇ ਨੇ ਪੱਠੀਆਂ ਵਿੱਚ ਦਾਣੇ ਨੇ ਉਹ ਵੇਖੀ ਕਿਤੇ ਸਾੜ ਨਾ ਦਵੀ ਉਹ ਦਾਣ ਮਿੱਤਰਾਂ ਨੇ ਖਾਣੇ ਨੇ ਦਾਣ ਮਿੱਤਰਾਂ ਨੇ ਖਾਣੇ ਨੇ ਉਹ ਚਿੱਕ ਚਿੱਕ ਕਰ ਜੁੱਤੀ ਤਿੱਲੇ ਧਾਰਨੀ ਤੇਰਾ ਫੁੱਲਾਂ ਨਾਲੋਂ ਹੌਲਾ ਜਾਪੇ ਪਾਰਨੀ ਉਹ ਚਿੱਕ ਚਿੱਕ ਕਰ ਜੁੱਤੀ ਤਿੱਲੇ ਧਾਰਨੀ ਤੇਰਾ ਫੁੱਲਾਂ ਨਾਲੋਂ ਹੌਲਾ ਜਾਪੇ ਪਾਰ ਨੀ ਸਦਕੇ ਨੀ ਤੇਰੀ ਟੋਰ ਤੇ ਉੱਡ ਗਏ ਨੀ ਹੋਸ਼ ਮੁਟਿਆਰੇ ਨੀ ਵੇਖ ਕੇ ਕੁਆਰ ਮਰ ਗਏ ਉੱਡ ਕੇ ਹੋਸ਼ ਮੁਟਿਆਰੇ ਨੀ ਵੇਖ ਕੇ ਕੁਆਰ ਮਰ ਗਏ ਚਲੋ ਜੀ ਵਾਹ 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 ਵਾਹ